بسم اللہ الرحمن الرحیم الحمدللہ رب العالمین الرحمن الرحیم مالک یوم الدین ایاک نعبد و ایاک نستعین اهدنا الصراط المستقیم صراط الذین انعمت علیہم. بسم اللہ الرحمن الرحیم قل هو الله احد اللہ الصمد لم یلد. بسم اللہ الرحمن الرحیم قل هو الله احد اللہ الصمد لم یلد. بسم اللہ الرحمن الرحیم قل هو الله احد اللہ الصمد لم یلد. بے رزقیاں رزق دے, بے اولاداں نوں اولاد دے, بے ایماناں نوں ایمان دے, بے روزگاراں نوں روزگار عطا فرما, حاضری نوکری قبول فرما, حاضرین دا ٹرا قبول فرما, جگائے مجلس پاک اچ گزریا سارا وقت عبادت اچ شامل فرما, اس پاک ذکر دا صدقہ ساڈے چھوٹے بڑے گناہ معاف فرما, میرا اللہ محبت اہل بیت عطا فرما, میرا اللہ معرفت محمد و اہل بیت محمد عطا فرما, میرا اللہ غم حسین علیہ السلام عطا فرما. قابل احترام, بہت بہت قابل احترام بانیان مجلس دے رزق اولاد اچ خیر و برکت عطا فرما, دکھاں تکلیفاں مصیبتاں فاتاں اور ہر قسم دیاں پریشانیاں تو محفوظ فرما. اس پاک ذکر واسطے میرا اللہ اس بستی نو آباد فرما اور اس عظیم مجلس نو اپنے عظیم مقصد دے تحت دربار آل رسول اچ قبول و منظور فرما. آخ لو آمین. وارث دا جلد ظہور فرما یا رب محمد و آل محمد, صلی علی محمد و آل محمد, وعجل فرجا آل محمد. ایک بہت سونی صلوات جڑے سونے وارث ہیں, ایڈی سونی صلوات انج سلوات پڑھو گناہ معاف ہو. میں اونچی آواز نال اعوذ باللہ من الشیطان الرجیم بسم اللہ الرحمن الرحیم الحمد للہ رب العالمین والصلاۃ والسلام علی اشرف الانبیاء والمرسلین سہنی صلوات شفیع المذنبین وخاتم النبیین نبی القاسم محمد وما ارسلناك الا رحمة للعالمين نبي ذات
تے صلوات والصلاة والسلام على حسین الغریب اللہ وسدے رہو جی اللہ وسدے رہو جی اللہ وسدے رہو جی شہید لچھان بے عرض کربلا لوگو کفن کوئی نہیں ملیا میں بسم اللہ کراں جی نوکر کھلوتا میرے نال نہ لاونا ہے تھوڑا جہا وقت زیادہ ٹائم نہیں میں روکنا نہیں نیاز حسین 35-40 سال میرے گزر گئے اس تو بھی زیادہ سال میرے گزر گئے اے ایک لفظ میں ممبر تے روز پڑھیا ہے کفن کوئی نہیں ملیا کفن کوئی نہیں ملیا میں ایک لفظ دی وضاحت کرنا چاہنا او دسویں محرم نو قبراں تے مٹیاں پان لیو کربلا رسول دے پتر کول کفن کوئی نہیں اللہ زی کالا وقت ودائے ہی من الخیام یا زینب اے مجلس او ایما کل سو منوایا سکینت والے کنا منی سلام ہونا اللہ دے حوالے بسم اللہ کرو اتنا ہی پڑھ دارے ہیں آج تک تھلے کارنو خدا واسطے آپ سونے نو چھڑ اتنا ہی پڑھ دارے آج تک معافی دیو تے ایک لفظ دا میں اضافہ کراں سارے بندے رو پہ ہو سارے انو پتہ ہے آخری سلام ہے حضور سید و شہداد جڑ ویلے کوئی نس رہ گیا 900,000 بدماش بیڑ دے خیمے آیا ہے زخمی پیشانی تے زخمی ہتھ رکھیا دے علی دیا بے وارث دیا پچھے رہ گئے ہو وہ میرا آخری سلام بسم اللہ کرا میں بسم اللہ کرا بی بی دا واسطہ جڑا بندہ میرے پاسے دیکھے جڑا مجلس چے میرے پاسے دیکھے آسے پاسے نہ دیکھے گناہ ہو سیس جی میں کھلوتا ایوے میرے نال آونے نیاز حسین اگلی لفظ اس تو بھی مشکل ہے اللہ زی غسلو ہو دمو ہو جہن دے جسم دا خون اس دا غسل بڑھ ہوئے میرے نالو جی تیاری ہے جناب والا میں نوکر کھلوتا ہوں اللہ زی اللہ زی جسم ہو اریان جیندے تن دے کپڑے لٹے گئے آئے ہائے ہائے نہیں میں انجھے نہیں پڑھ دا ہوں دا
आओ मैं एक वैन करा जिस काबिल मैं एक वैन दे काबिल मैं जनाब नु सुनावा जिवें मैं पढ़दा होना ਕਿਵੇਂ ਲੁੱਟਿਆ ਨੇ ਕਰਬਲਾ ਜ਼ਹਰਾ ਦੇ ਲਾਲ ਨੂੰ ਇੱਕ ਜ਼ਾਲਮ ਨੇ ਅਮਾਮਾ ਲਹਾਇਆ ਹੈ ਚੁੱਪ ਰਿਹਾ ਜ਼ਹਰਾ ਦਾ ਲਾਲ ਦੂਸਰੇ ਬੇਗੈਰਤ ਨੇ ਕੁਰਤਾ ਲਹਾਇਆ ਹੈ ਖਾਮੋਸ਼ ਰਿਹਾ ਜ਼ੈਨਬ ਦਾ ਵੀਰ ਤੀਸਰਾ ਬੇਗੈਰਤ ਦੌੜ ਕੇ ਅੱਗੇ ਵਧਿਆ ਹੈ ਬੜਾ ਕੀਮਤੀ ਕਮਰ ਬੰਦ ਹਾਂ ਮੇਰੇ ਮੌਲਾ ਹੁਸੈਨ ਦਾ ਇਸ ਮੇਰੇ ਮੌਲਾ ਦੇ ਕਮਰ ਬੰਦ 'ਚ ਹੱਥ ਪਾਇਆ ਹੈ ਗਰੀਬ ਦੀ ਲਾਸ਼ ਤੜਪ ਗਈ ਹੈ ਸਯਾਦਾ ਦਾ ਜ਼ਿਆਦਾ ਨਾ ਲੁੱਟੋ ਮੇਰੀਆਂ ਭੇੜਾਂ ਨਾਲ ਮੇਰੀ ਲਾਸ਼ ਬੇਪਰਵਾਹ ਨਾ ਕਰੋ ਅਲਮਾਨ ਮੇਰਾ ਕਮਰ ਬੰਦ ਨਾ ਲਹਾਵੋ ਮੈਂ ਸ਼ਰੀਫ ਹੌਸਲਾ ਨੌਕਰ ਜੋ ਹੋਇਆ ਬੰਦ ਕਰੋ ਅੱਲਾ ਵਾਸਤੇ ਚੰਦ ਲਵੇਂ ਦਰਵਾਜ਼ਾ ਸਿਰਫ ਚੰਦ ਮਿੰਟਾਂ ਵਾਸਤੇ ਕਰ ਲਓ ਮੇਰੇ ਨਾਲ ਨਾਲ ਆਉਣਾ ਹੈ ਬੀਬੀ ਦਾ ਵਾਸਤਾ ਅਗਲਾ ਲਫ਼ਜ਼ ਕਿਬਲਾ ਅਗਲਾ ਲਫ਼ਜ਼ ਅੱਜ 16 ਰਬੀਉਲ ਅਵਲ ਨੂੰ ਕੋਈ ਬਰਦਾਸ਼ਤ ਹੀ ਨਹੀਂ ਕਰ ਸਕਦਾ ਅੱਜ ਆਈਏ ਨਾ ਸ਼ਾਮ ਅੱਜ ਆਈਏ ਅੱਜ ਅੱਲਾ ਜ਼ੀ ਅੱਲਾ ਜ਼ੀ ਹਰਮ ਹੋ ਅਸੀਰਨ ਫਿਲ ਕੂਫਤੇ ਵਸ਼ਾਮ ਸਾਈਵਾਲ ਜੈਂਦੀਆਂ ਬੇੜੀ ਰੁੱਲ ਗਈਆਂ ਆਏ ਮੈਂ ਸਦਕੇ ਹਾਂ ਇਹ ਹਾਈ ਮੇਰੀ ਅੱਜ ਦੀ ਸਾਰੀ ਮਜਲਿਸ ਜਿਸ ਵਾਸਤੇ ਮੈਂ ਇਤਨਾ ਲੰਬਾ ਸਫ਼ਰ ਕਰਕੇ ਜਨਾਬ ਦੇ ਸਾਹਮਣੇ ਹਾਜ਼ਰ ਹੋਇਆ ਵੈਣ ਮੈਂ ਇੱਕੋ ਕਰਨਾ ਹੈ ਮੇਰੇ ਨਾਲ ਨਾਲ ਆਵਣਾ ਨਿਆਜ਼ ਹੁਸੈਨ ਅੱਜ ਪੇਕਾ ਫਲ ਦਿਖਲਾਵਣ ਦੇ ਮਜਬੂਰ ਨਾ ਕਰ ਦੁਖੀਆ ਕੋ ਉਹ ਸਫ 500 ਤੀਰ ਅੰਦਾਜ਼ਾਂ ਦੇ ਗਈਆ ਵੇੜ ਗਰੀਬ ਫਿਰਾ ਵਜ਼ਾਹਤ ਕਰਨੀ ਪਊ ਸਾਰੇ ਬੰਦੇ ਮੇਰੇ ਨਾਲ ਤਾਂ ਹੋਸਨ ਚੁੱਕੇ ਔਖਾ ਲਫ਼ਜ਼ ਹੈ ਲਫ਼ਜ਼ ਇੱਕੋ ਹੈ ਤੇ ਸਾਰੀ ਜ਼ਿੰਦਗੀ ਦੀ ਕਮਾਈ ਹੈ ਸਾਈਵਾਲ ਲਿਓ ਲਫ਼ਜ਼ ਇੱਕੋ ਹੈ ਬੀਬੀ ਦਾ ਵਾਸਤਾ ਜ਼ਰਾ ਗੌਰ ਨਾਲ ਸੁਣਨਾ ਮੈਂ ਪਿਆਦਾ ਕੋਈ ਬੜੀ ਵਫਾਦਾਰ ਆਏ ਅਲੀ ਅਸਗਰ ਦੀ ਮਾਂ ਓਏ ਹੋਏ ਆਖਰੀ ਬੰਦੇ ਤੱਕ ਸ਼ਾਮਿਲ ਹੋ ਗਏ ਹੋ ਹੱਥ ਚਾਹ ਕੇ ਮੈਨੂੰ ਦੱਸੋ ਸਾਰੇ ਸ਼ਾਮਿਲ ਹੋ ਮੈਂ ਫਿਰ ਆਖਦਾ ਕੋਈ ਬੜੀ ਵਫਾਦਾਰ ਆਈ ਅਲੀ ਅਸਗਰ ਦੀ ਪਾਕ ਮਾਂ ਜਿਹੜੇ ਵੇਲੇ ਉੱਚੇ ਟਿੱਬੇ ਤੇ ਖਲੋ ਕਿ ਮੇਰੇ ਮੌਲਾ ਫਰਮਾਇਆ ਮੈਂ ਗਰੀਬ ਤੜਪੀਏ ਪੇਕੇ ਘਰ ਵਾਲਾ ਸੰਦੂਕ ਖੋਲਿਆ ਸਾਹਮਣੇ ਵੇਖੇ ਤੇ ਤੀਰ ਕਮਾਨ ਤੇ ਦੀਦ ਪਈ ਆਦੀ ਅੱਜ ਪਤਾ ਲੱਗਾ ਏ ਬਾਬੇ ਦਾਜ ਚ ਕਿਉਂ ਦਿੱਤਾ ਤੀਰ ਕਮਾਨ ਚਾ ਕੇ ਦਰਵਾਜ਼ੇ ਤੇ ਆਈਏ ਉਹਨੂੰ ਤੜਪੀ 18 ਫੇਰਾਵਾਂ ਦੀ ਭੈਣ ਖੈਮੇ ਉਮੇ ਰਬਾਬ ਦੇ ਬੂਹੇ ਤੇ ਆ ਕੇ ਵੱਡੀ ਪਾਕ ਸਹਿਣ ਫਰਮਾਇਆ ਭਰ ਜਾਈ ਤੀਰ ਨਾ ਚਲਾ ਤੀਰ ਨਾ ਚਲਾ ਤੀਰ ਨਾ ਚਲਾ ਇਸ ਤੋਂ ਵੀ ਆਰਾਮ ਨਾਲ ਪੜਾਂ ਤੀਰ ਨਾ ਚਲਾ ਜਿਹੜੇ ਵੇਲੇ ਤੀਸਰੀ ਦਫ਼ਾ ਫਰਮਾਇਆ ਭਰ ਜਾਈ ਤੀਰ ਨਾ ਚਲਾ ਰਬਾਬ ਦੇ ਹੱਥ 'ਚੋਂ ਤੀਰ ਕਮਾਨ ਮਿੱਟੀ 'ਤੇ ਜੜਿਆ
ਇੱਕ ਪਾਸੇ ਮੂੰਹ ਕਰਕੇ ਆਦੀ ਹੈ ਮੈਨੂੰ ਤਾਂ ਬਾਰ ਬਾਰ ਆਖ ਲਿਆ ਤੀਰ ਨਾ ਚਲਾ ਇੱਕ ਵਾਰੀ ਭਰਾ ਨੂੰ ਆਖ ਗਰੀਬ ਨਾ ਸਦਾ ਇਹ ਤੁਹਾਡੀਆਂ ਨਸਲਾਂ ਬਾਅਦ ਇਹ ਤੁਸੀਂ ਕਦੀ ਵੀ ਨਾ ਰੋਵੋ ਇਹ ਸਮਝਦਾਰ ਮੈਂ ਬਿਸਮਿਲਾ ਕਰਾਂ ਕਦਮਾਂ ਤੇ ਹੱਥ ਲਾ ਕੇ ਪਈ ਆਦੀ ਹੈ ਅੱਜ ਪੇਕਾ ਫਰ ਲਿਖਲਾ ਵਣ ਦੇ ਉਹ ਮਜਬੂਰ ਨਾ ਕਰ ਦੁਖੀਆ ਕੋ ਸਫ 500 ਤੀਰ ਅੰਦਾਜ਼ਾਂ ਦੇ ਗਈਆ ਵੇੜ ਗਰੀਬ ਮੇਰੇ ਨਾਲ ਮੇਰੀ ਸੈਨਾ ਦੀ ਲੱਗਾਈ ਪੰਜਵਾਂ ਤੀਰ ਪੇਸ਼ਾ ਬੇਸਾਖ ਤੇਖ ਕੇ ਬੱਕੀਏ ਦੋ ਕੀਤਾ ਯਾਦ ਹੁਸੈਨ ਨੇ ਮਾਂ ਇਹ ਜੰਨਤ ਨਾਲੋਂ ਮਹਿੰਗੀ ਇਹ ਜੰਨਤ ਨਾਲੋਂ ਵੀ ਸੋਹਣੀ ਨੌਕਰ ਜੋ ਆਓ ਚੰਦ ਲਵੇਂ ਮੇਰੇ ਨਾਲ ਮੌਲਾ ਦਾ ਵਾਸਤਾ ਕਿਉਂ ਦੇਣਾ ਮੈਂ ਤੇਰੀ ਨੌਕਰੀ ਵਾਸਤੇ ਆਇਆ ਮੇਰੀ ਸੈਨਾ ਦੀ ਲੱਗਾਈ ਪੰਜਵਾਂ ਤੀਰ ਪੇਸ਼ਾ ਕਰਨਾ ਮਾਤਮ ਕਰਨਾ ਮਾਤਮ ਮਾਤਮ ਵਾਸਤੇ ਪੈਦਾ ਹੋਇਆ ਨਾ ਉਹ ਮੇਰੇ ਸਾਹਮਣੇ ਸਾਏ ਬੇਹਈਆ ਕੋ ਬੇਸਾਖ ਤੇਖ ਕੇ ਬੱਕੀਏ ਦੋ ਕੀਤਾ ਯਾਦ ਹੁਸੈਨ ਕਰ ਅੰਮਾ ਮੇਰੇ ਪੁੱਤਰ ਮਾਰੇ ਗਏ ਮੈਂ ਇਕੱਲਾ ਰਹਿ ਗਿਆ ਹਾਂ ਹੀ ਮੈਂ ਵੈਣ ਕਰਨ ਦਾ ਹੱਕ ਹੈ ਨੌਕਰਾਂ ਮੈਂ ਨੌਕਰਾਂ ਮੈਂ ਗੁਲਾਮ ਮੈਂ ਨੌਕਰੀ ਵਾਸਤੇ ਹਾਜ਼ਰ ਹੋਇਆ ਆਖਰੀ ਬੰਦੇ ਤੱਕ ਤਵੱਜੋ ਫਰਮਾਓ ਮਰ ਨਾ ਗਈ ਉਸੀ ਧੀ ਅਲੀ ਦੀ ਜਦਾਂ ਰਬਾਬ ਦੇ ਹੱਥਾਂ ਵਿੱਚ ਹੱਥ ਕੜੀਆਂ ਵੇਖੀਆਂ ਹੋਏ ਹੋ ਮੈਂ ਸਦੀ ਜੀਂਦੀ ਹਾਈ ਬੋਲੋ ਹੋਏ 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 ਸਾਰੀਆਂ ਬੀਬੀਆਂ ਮਕਤਲੇ 'ਚ ਪਈਆਂ ਰੋਂਦੀਆਂ ਨੇ ਜ਼ਹਰਾ ਦੀਆਂ ਧੀਆਂ ਦੀਆਂ ਕੰਡ ਪਿੱਛੇ ਚੁੱਪ ਕਰਕੇ ਖਲੋਤੀ ਹੋਈ ਏ ਅਲੀ ਅਸਗਰ ਦੀ ਮਾਂ ਮੇਰੇ ਨਾਲ ਆਵਣਾ ਬੀਬੀ ਦਾ ਵਾਸਤਾ ਜਿੱਥੇ ਕੋਈ ਹੋਵੇ ਮੈਂ ਵਾਅਦਾ ਕਰੇ ਨਾ ਉੱਥੇ ਰੋਸੀ ਸ਼ਾਇਦ ਇਸ ਅਹਿਸਾਸ ਨਾਲ ਪਾਕ ਰਬਾਬ ਖਾਮੋਸ਼ ਏ ਆਪਣੇ ਆਪ ਨੂੰ ਪਈਆ ਦੀ ਰਬਾਬ ਕੀ ਹੋਇਆ ਤੇਰਾ ਤਾਂ ਇੱਕੋ ਹਾ ਅਲੀ ਦੀਆਂ ਧੀਆਂ ਦਾ ਜੀਂਦਾ ਰਿਹਾ ਕੋਈ ਨਹੀਂ ਇਹਨਾਂ ਦਾ ਜ਼ਿਆਦਾ ਰੋਵਣ ਦਾ ਹੱਕ ਬਣਦਾ ਹੈ ਇਹੋ ਸੋਚ ਪਈ ਆਉਂਦੀ ਆਈ ਜਾਂ 18 ਫਿਰਾਵਾਂ ਦੀ ਪਾਕ ਭੈਣ ਭਰਜਾਈ ਦੇ ਪਾਸੇ ਦੇ ਕੇ ਆਦੀ ਹੈ ਭਰਜਾਈ ਭਾਵੇਂ ਤੇਰਾ ਇੱਕ ਹਾ ਤੇ ਤੇਰਾ ਸਾਰਾ ਮੁਸਤਕਬਿਲ ਹੋਏ ਹੋਏ ਸੁਣ ਲਿਆ ਜੀ ਭਰਜਾਈ ਤੂੰ ਵੀ ਪੁੱਤਰ ਦੀ ਲਾਸ਼ ਤੇ ਰੋ ਉਸ ਵੇਲੇ ਬੇਕਫਨ ਪੁੱਤਰ ਦੀ ਲਾਸ਼ ਹੱਥਾਂ ਤੇ ਚਾਈ ਮੇਰੇ ਨਾਲ ਆਵੀਂ 2-4 ਮਿੰਟ ਪੁਰਾਣੇ ਬਜ਼ੁਰਗ ਲੋਕ ਬਿਆਨ ਫਰਮੈਂਦੇ ਹੁੰਦੇ ਆਏ
ਬੇਤਰਤੀਬ ਕੱਟੀ ਹੋਈ ਗਰਦਨ ਤੇ ਬੋਸਾ ਦੇ। ਓਏ ਹੋਏ ਓਏ ਹੋਏ, ਪਿੱਛੇ ਨਾ ਰਹਿ ਜਾ। ਆਦੀ ਬੋਲੀਆਂ ਬੋਲ ਨਵੇਂ ਸੰਗਦਾ, ਪਾਣੀ ਕਿਵੇਂ ਮੰਗਿਆ। ਓਏ ਹੋਏ, ਮੈਨੂੰ ਦੇਖੀ ਬੀਬੀ ਦਾ ਵਾਸਤਾ, ਮੇਰੇ ਲਫ਼ਜ਼ ਨਹੀਂ, ਇੱਕ ਬਹੁਤ ਬੜੇ ਬਜ਼ੁਰਗ ਜ਼ਾਕਿਰ ਦੇ ਲਫ਼ਜ਼ ਨੇ, ਮਾਲਿਕ ਕਰਵਟ ਕਰਵਟ ਜੰਨਤ ਅਤਾ ਫਰਮਾਵੇ। ਸੋਹਣੇ ਮੂੰਹ ਤੇ ਬੋਸਾ ਦੇ ਕੇ ਆਦੀ ਹੈ ਮਾਂ, ਇਹ ਵੀ ਨਹੀਂ ਪੀ ਪੁੱਛਦੀ ਤੇਰ ਦਾ ਵਜ਼ਨ ਕਿਤਨਾ, ਮਾਂ ਇਹ ਵੀ ਨਹੀਂ ਪੀ ਪੁੱਛਦੀ ਤੈਨੂੰ ਪਿਆਸ ਕਿਤਨੀ ਆਈ। ਮੇਰਾ ਲਾਲ ਅਸਗਰ ਮੇਰਾ ਲਾਲ, ਮਾਂ ਇੱਕੋ ਸਵਾਲ ਪੇ ਕਰੇਂਦੀ ਆ, ਮੈਨੂੰ ਦੱਸਾਂ ਮਾਂ ਦੇ ਬਗੈਰ ਇਸ ਜੰਗਲ 'ਚ ਰਾਤ ਕਿਵੇਂ ਗੁਜ਼ਰੀ। ਆਇਓ ਮੈਂ ਸਦਕੇ, ਆਇਓ ਮੈਂ ਸਦਕੇ। ਦੋਵਾਂ ਵੱਡਿਆਂ ਫਿਰਾਵਾਂ ਦੇ ਦਰਮਿਆਨ ਅਲੀ ਅਸਗਰ ਦੀ ਪਾਸ਼ ਪਾਕ ਲਾਸ਼ ਨੂੰ ਰੱਖ ਕੇ ਅਲੀ ਅਕਬਰ ਦਾ ਮੌਢਾ ਹਿਲਾ ਕੇ ਆਦੀ ਅਸਗਰ, ਅਕਬਰ ਮੇਰਾ ਲਾਲ ਮੈਂ ਸ਼ਾਮ ਪਿਵੈਨੀ ਆ, ਇਹ ਤੇਰਾ ਨਿੱਕਾ ਵੀਰ ਹੈ, ਖਿਆਲ ਕਰੀ ਰਾਤ ਵੇਲੇ ਉੱਠਦਾ ਹੈ ਤੇ ਪਾਣੀ ਮੰਗਦਾ ਹੈ। ਫਿਰ ਦੇਖ ਆਦੀ ਹੈ ਕੋਈ ਸ਼ਿਕਵਾ ਨਹੀਂ ਜੋ ਪਿਓ ਤੈ ਦੇ, ਉਹ ਕੀਤਾ ਆਪਣਾ ਫਰਜ਼ ਅਦਾ ਹੈ, ਤੂੰ ਪਾਣੀ ਮੰਗਦਾ ਟੁਰ ਗਿਆ ਹੈ ਇਹੋ ਦਰਦ ਗਿਆ ਹਿਮਖਾ। ਮੇਰੀ ਸੈਨਾ ਦੀ ਇੱਕ ਹੈਰ ਮਾਨ ਜੋ ਕੋਲ ਤੈ ਦੇ, ਉਹ ਦੀ ਕਬਾਰ ਰਬਾਬ ਦੀ ਜਾਏ, ਉਹ ਜੱਡਾ ਜ਼ਾਇਰ ਆਣ ਜ਼ਿਆਰਤ ਕਰ ਦੇ ਆਦੇ ਏ ਅਸਗਰ ਦੀ। ਆਦੇ ਏ ਅਸਗਰ ਦੀ ਨਹੀਂ ਮੇਰਾ ਹਾਂ ਨਹੀਂ ਠਰਿਆ, ਨਹੀਂ ਮੇਰੀ ਤਸੱਲੀ ਨਹੀਂ ਹੋਈ। ਦੋ ਵੈਣ ਮੈਂ ਕਰ ਲਏ, ਤੀਸਰਾ ਮੈਂ ਆਰਾਮ ਨਾਲ ਕਰਨਾ ਚਾਹਨਾ ਤਾਂ ਕਿ ਬੱਚੇ ਬੱਚੇ ਨੂੰ ਮੇਰੀ ਗੁਜ਼ਾਰਿਸ਼ ਦੀ ਸਮਝ ਆ ਜਾਵੇ। ਆਦੀ ਹੈ ਬਹੁ ਥੋੜੀ ਮੁੱਦਤ ਹਯਾਤੀ, ਤੈਕੋ ਬਖਸ਼ੀ ਜ਼ਾਤ ਖੁਦਾ ਮਾਂ ਸਦਕ ਮੰਜੀ। ਹਾਏ ਹਾਏ ਹਾਏ, ਮਾਵਾਂ ਨੂੰ ਪਤਾ ਉਹ ਮਾਂ ਸਦਕ ਮੰਜੀ, ਉਹ ਵੀ ਖਾ ਗਈ ਏ ਪਰਦੇਸ ਦੀ ਗਰਮ ਬੈਠਿਓ। ਮੇਰੀ ਸੈਨਾ ਦੀ ਏ ਮੈਂ ਕੋ ਮਾਫ ਕਰੀ, ਕੱਲ ਕੋਲ ਤੇਰੇ ਉਹ ਨਹੀਂ ਮਾਂ ਉਜੜੀ ਪਹੁੰਚਾਏ ਤੇਰੇ ਨਿਖੜੀ ਕੱਪੜੇ। ਆਇਓ ਨਸਲ ਆਬਾਦ ਹੋਵੇ, ਆਇਓ ਨਸਲ ਆਬਾਦ, ਤੇਰੇ ਵਿਛੜੀ ਕੱਪੜੇ ਭੇਜੇ ਹਨ ਓਏ ਵੀ ਲੁੱਟ ਲੈ ਕੌਣ। ਬਸ ਕਰਾਂ, ਟਾਈਮ ਹੋਵੇ ਤੇ ਪੰਜ ਮਿੰਟ ਪੜ੍ਹਾਂ ਕਿਬਲਾ ਪੜ੍ਹਾਂ। ਰੋਣ ਵਾਲਿਆਂ ਦੇ ਘਰ ਆਬਾਦ ਹੋਵੇ, ਰੋਣ ਵਾਲਿਆਂ ਦੀ ਨਸਲ ਆਬਾਦ ਹੋਵੇ, ਰੋਣ ਵਾਲਿਆਂ ਦੇ ਵਿਹੜੇ ਵਸੇ। ਅੱਛਾ ਹਾਂ, ਵਾਰਿਸ ਆਵੇ ਆਵੇ ਅੱਜ ਹੀ ਆ ਜਾਵੇ ਤੇ ਕਬਰਾਂ ਵਿੱਚੋਂ ਉਠਾ ਉਠਾ ਕੇ ਪੁੱਛੇ, ਦੱਸ ਕਮੀਨਾ ਕਿਹੜੇ ਜੁਰਮ 'ਚ ਮਾਂ ਨੂੰ ਚਾਰ ਘੰਟੇ ਖੜਵਾਏ, ਕਿਹੜੇ ਜੁਰਮ 'ਚ ਧੀ ਨੂੰ ਦਰ ਬਦਰ ਫਿਰਾਏ, ਕਿਹੜੇ ਜੁਰਮ 'ਚ ਧੀ ਨੂੰ ਨੌ ਘੰਟੇ ਖਲਵਾਏ। ਮੋਮਨ ਪਿਆਖਦਾ ਦੁਆ ਮੰਗੋ ਵਾਰਿਸ ਆਵੇ, ਦੁਆ ਮੰਗੋ ਨਾ ਝੋਲੀ ਬਣਾ ਕੇ। ਏਡਾ ਸੋਹਣਾ ਰੋ ਰਹੇ ਹੋ, ਏਡੀ ਪਾਕ ਮਹਿਫਲ 'ਚ ਤਸ਼ਰੀਫ ਫਰਮਾਓ, ਹੋ ਸਕਦਾ ਪਰਦਾਦਾਰਾਂ ਵਿੱਚੋਂ ਕਿਸੇ ਦੀ ਕੂਕ ਫਰਿਆਦ ਸੁਣ ਲਵੇ।
ਜਾਂ ਜਿਹੜੇ ਬੱਚੇ ਛੋਟੇ ਮਜਲਿਸ ਵਿੱਚ ਮਾਸੂਮ ਬੱਚੇ ਰੋ ਰਹੇ ਨੇ, ਇਹਨਾਂ ਦੀ ਰੋਂਦੀ ਅੱਖ ਨੂੰ ਵੇਖ ਕੇ ਬਾਰਵਾਂ ਅੱਜ ਹੀ ਆ ਜਾਵੇ। ਕਿਉਂ ਦਰ ਬਦਰ ਫੇਰਾਈਆਂ ਰਸੂਲ ਦੀਆਂ ਧੀਆਂ, ਇਹ ਪੁੱਛਣ ਵਾਲਾ ਵਾਰਿਸ ਜਲਦੀ ਆਵੇ। ਤੁਸਾਂ ਜੀਓ, ਤੁਹਾਡੀ ਔਲਾਦ ਦੀ ਜ਼ਿੰਦਗੀ ਹੋਵੇ, ਅੱਲਾ ਬਾਨੀਆਂ ਨੇ ਮਜਲਿਸ ਨੂੰ ਰੰਗ ਲਾਵੇ। 5-4 ਮਿੰਟ ਮੈਨੂੰ ਖਲੋਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਮੈਂ ਮਜਲਿਸ ਮੁਕੰਮਲ ਕਰ ਸਕਾਂ। 2 ਗੱਲਾਂ ਕਰਕੇ ਸ਼ਾਮ ਟੁਰ ਗਈ, ਅਸਗਰ ਮੈਂ ਸਾਰੀ ਜ਼ਿੰਦਗੀ ਠੰਡਾ ਪਾਣੀ ਨਾ ਪੀ ਸਕਾਂ। ਵਾਰਿਸ ਦੀ ਲਾਸ਼ ਧੁੱਪ 'ਤੇ ਵੇਖੀ, ਬੜੀ ਵਫ਼ਾਦਾਰ ਆਈ ਨਾ, ਵਾਰਸ ਦੀ ਲਾਸ਼ ਧੁੱਪ 'ਤੇ ਵੇਖੀ ਅਤੇ ਬੇਪਲਾਣੇ ਉੱਠ ਦੀ ਕੰਢ 'ਤੇ ਮੱਥਾ ਲਾ ਕੇ ਆਦੀ ਜ਼ਮਾਨੇ ਦਾ ਸਰਦਾਰ, ਮੈਂ ਤੇਰੀ ਬੇਕਫਨ ਲਾਸ਼ 'ਤੇ ਖਲੋ ਕੇ ਵਾਅਦਾ ਪੀ ਕਰੇਨੀ ਆ, ਹੁਣ ਬਾਕੀ ਜ਼ਿੰਦਗੀ ਮੈਂ ਛਾਂ 'ਤੇ ਨਾ ਬਸ। 1 ਸਾਲ ਅਤੇ 18 ਦਿਨ ਕੈਦ ਰਹੀ, ਕੈਦਾਂ ਮੁੱਕੀਆਂ ਜਿਹੜੇ ਵੇਲੇ ਚੌਥੇ ਇਮਾਮ ਪਾਕ ਆ ਕੇ ਦੱਸਿਆ ਨਾ ਫੁੱਫੀਆਂ ਮਾਵਾਂ ਕੈਦਾਂ ਮੁੱਕ ਗਈਆਂ। ਰਿਹਾਈ ਦੀ ਖਬਰ ਸੁਣ ਕੇ ਸਾਰੇ ਪਾਕ ਪਰਦਾਦਾਰ ਮਿੱਟੀ ਤੋਂ ਉੱਠ ਖਲੋਤੇ, ਸਾਈਵਾਲ ਵਾਲਿਓ ਇੱਕ ਨਹੀਂ ਉੱਠੀ ਜਿਹੜੀ ਅਸਗਰ ਅਤੇ ਸਕੀਨਾ ਦੀ ਮਾਂ। ਮੇਰੇ ਇਮਾਮ ਟੁਰਦੇ ਟੁਰਦੇ ਕਰੀ ਵਾ ਕੇ ਆਦੇ ਨਮਾ, ਰਿਹਾਈ ਦੀ ਖਬਰ ਸੁਣ ਕੇ ਸਾਰੀਆਂ ਬੀਬੀਆਂ ਤਿਆਰ ਹੋ ਪਈਆਂ ਨੇ। ਅੰਮਾ ਤੁਸੀਂ ਕਿਉਂ ਨਹੀਂ ਉੱਠੇ? ਪੁੱਤਰ ਬਿਮਾਰ ਦੀ ਸੋਹਣੀ ਦਾੜੀ 'ਤੇ ਹੱਥ ਰੱਖਿਆ ਦੀ, ਜਿਹੜੀਆਂ ਉੱਠ ਖਲੋਤੀਆਂ ਨੇ ਇਹਨਾਂ ਦਾ ਵਤਨ 'ਤੇ ਕੋਈ ਨਾ ਕੋਈ ਹੈ। ਸਜਾਦ ਮੈਂ ਕਿੱਥੇ ਵੰਜਣਾ ਹੈ, ਮੇਰਾ ਵਤਨ ਕਿਹੜਾ? ਪੁੱਤਰ ਅਤੇ ਵਾਰਿਸ ਮੇਰਾ ਕਰਬਲਾ ਹੈ, ਧੀ ਮੇਰੀ ਇੱਥੇ ਸ਼ਾਮ ਵਿੱਚ ਰਲ ਕੇ ਮਰ ਗਈ। ਬੈਠੇ ਹੋ ਜਾਂ ਸ਼ਰਮਾ ਕੇ ਰੋ ਰਹੇ ਹੋ, ਮੇਰੇ ਪਾਸੇ ਦੇਖੋ ਸਰ ਚਾਓ ਬੀਬੀ ਦਾ ਵਾਸਤਾ। ਮੈਂ ਫਿਰ ਵਾਸਤਾ ਪਿਆ ਦੇਣਾ ਇਸ ਨੂੰ, ਜਲਦੀ ਹੋ ਸਕਦਾ ਮੈਂ ਸਾਰੀ ਜ਼ਿੰਦਗੀ ਨਾ ਕੀਤੀ ਹੋਵੇ। 7 ਦਿਨ ਰਹੀ ਕੱਚੀਆਂ ਕਬਰਾਂ 'ਤੇ ਕਰਬਲਾ, ਇੱਥੇ ਫਰਮਾਨ ਹੈ ਚੌਥੇ ਇਮਾਮ ਪਾਕ ਦਾ ਸੁਣਾਵਣਾ ਇਸ ਵੱਡੀ ਮਹਿਫਲ ਨੂੰ ਬਹੁਤ ਜ਼ਰੂਰੀ ਸਮਝਣਾ। ਸਰਕਾਰ ਜਾਫਰ ਜ਼ਮਾਨ ਫਰਮਾਉਂਦੇ ਨੇ, ਚੌਥੇ ਇਮਾਮ ਫਰਮਾਇਆ ਜੇ 7ਵੇਂ ਦਿਨ ਮੈਂ ਸ਼ਾਮ ਦੀਆਂ ਲੁੱਟੀਆਂ ਹੋਈਆਂ ਨੂੰ ਮਦੀਨੇ ਦੇ ਪਾਸੇ ਟੁਰਨ ਦਾ ਨਾ ਆਖਾਂ ਹਾ, ਅਤੇ ਜਿਹੜੀਆਂ ਸ਼ਾਮ ਵਿੱਚ ਬਚ ਕੇ ਆਈਆਂ ਆ ਇਹਨਾਂ 'ਚੋਂ ਇੱਕ ਵੀ ਜੀਂਦੀ ਵਤਨ 'ਤੇ ਨਾ ਵੱਲਿਆ। ਕਿਉਂ 7ਵੇਂ ਦਿਨ ਕਰਬਲਾ ਪੱਥਰਾਂ ਨਾਲ ਮੂੰਹ 'ਤੇ ਮਾਤਮ ਸ਼ੁਰੂ ਕਰ ਦਿੱਤਾ ਅਲੀ ਦੀ। ਇਹ ਮੈਂ ਕਿਸ ਨੂੰ ਸੁਣਾਵਾਂ ਜੀ? ਕਾਫਲੇ ਪਾਕ ਦੇ ਪਾਕ ਪਰਦਾਦਾਰਾਂ ਦੀ ਹਾਲਤ ਵੇਖ ਕੇ ਮੇਰੇ ਇਮਾਮ ਪਾਕ ਫਰਮਾਇਆ, ਫੁੱਫੀਆਂ ਮਾਵਾਂ ਵਤਨ 'ਤੇ ਵੰਜਣਾ ਹੈ। ਸਾਰੇ ਪਾਕ ਪਰਦਾਦਾਰ ਮਾਮਲਾ 'ਤੇ ਸਵਾਰ ਹੋ ਗਏ। ਇਮਾਮ ਪੁੱਛਿਆ, ਫੁੱਫੀ ਅਮਾਂ ਕਿਆ ਸਾਰਾ ਕਾਫਲਾ ਤਿਆਰ ਹੈ? ਧੀ ਅਲੀ ਦੀ ਦੇਖ ਕੇ ਆਦੀ ਕੋਸ਼ਿਸ਼ ਤਾਂ ਕਾਫੀ ਕੀਤੀ ਹੈ, ਲੇਕਿਨ ਅਸਗਰ ਦੀ ਮਾਂ ਹੁਸੈਨ ਦੀ ਕਬਰ ਤੋਂ ਉੱਠਦੀ ਨਹੀਂ। ਮੇਰੇ ਇਮਾਮ ਆਏ, ਅਮਾਂ ਉੱਠੀ ਤਿਆਰ ਹੋਵੋ ਨਾ ਵਤਨ ਰੋ ਕੇ। ਆਦੀ ਤੂੰ ਟੁਰ ਵੰਜ ਮਦੀਨੇ, ਤੂੰ ਟੁਰ ਵੰਜ ਫੁੱਫੀਆਂ ਮਾਵਾਂ ਨੂੰ ਨਾਲ ਲਾ ਕੇ ਮਦੀਨੇ। ਸਜਾਦ ਮੈਨੂੰ ਪਤਾ ਮੈਂ ਜ਼ਿਆਦਾ ਦੇਰ ਜ਼ਿੰਦਾ ਨਹੀਂ ਰਹਿਣਾ, ਮੈਨੂੰ ਬਾਕੀ ਦਿਨ ਜ਼ਿੰਦਗੀ ਦੇ ਹੁਸੈਨ ਦੀ ਕਬਰ 'ਤੇ ਰਹਿਣ ਦੇ। ਇਮਾਮ ਫਰਮਾਇਆ, ਅੰਮਾ ਕਿਵੇਂ ਛੋੜ ਕੇ ਚਲਾ ਜਾਵਾਂ? ਅਜੇ ਤਾਂ ਜੰਗਲ ਹੈ, ਬਹੁਤ ਜਲਦੀ ਬਹੁਤ ਸੋਹਣਾ ਸ਼ਹਿਰ ਆਬਾਦ ਹੋਵੇ ਸੀ। ਅੰਮਾ ਮੈਂ ਆਪ ਜ਼ਿਆਰਤ ਵਾਸਤੇ ਤੁਹਾਨੂੰ ਨਾਲ ਲੈ ਕੇ ਆਇਆ ਕਰਸਾ। ਰੋ ਕੇ ਆਦੀ, ਕੀ ਹੋਇਆ ਜੋ ਜੰਗਲ ਹੈ? ਮੈਂ ਕਿਸੇ ਨੂੰ ਦੱਸਣਾ ਹੈ ਮੈਂ ਕੌਣ? ਸਜਾਦ ਮੈਨੂੰ ਤੇਰੀ ਨਬੂਵਤ ਤੇਰੀ ਇਮਾਮਤ ਦੀ ਕਸਮ ਹੈ, ਅਗਰ ਕੋਈ ਤੇਰੇ ਪਿਓ ਦਾ ਜ਼ਵਾਰ ਆਇਆ ਉਸ ਮੇਰੇ ਕੋਲ ਪੁੱਛ ਲਿਆ ਨਾ ਬੀਬੀ ਤੁਸਾਂ ਕੌਣ ਹੋ, ਮੈਂ ਕਿਸੇ ਨੂੰ ਨਾ ਆਖਸਾ ਮੈਂ ਅਲੀ ਦੀ ਨੋ ਆ, ਮੈਂ ਆਖਸਾ ਜਿਹੜਾ ਕਬਰ ਸੁੱਤਾ ਪਿਆ ਮੈਂ ਇਸ ਦੀ ਨੁਕਰਾਨੀ ਆ। ਸਜਾਦ ਚਿੱਟੇ ਵਾਲਾ ਤੇ ਬੋਸਾ ਦੇ ਕੇ ਆਦਾ, ਮੋਏ ਨੂੰ ਨਾ ਮਾਰ, ਤੂੰ ਨੁਕਰਾਨੀ ਹੈ, ਤੂੰ ਨਬੀਆਂ ਦੀ ਗੈਰਤ ਹੈ। ਅਲਮਾਨ ਓਏ ਅਲਮਾਨ, ਇਹੋ ਮੈਂ ਮੰਗਦਾ, ਮੈਂ ਜਾਗੀਰਾਂ ਮੰਗ, ਸ਼ਰਮਾ ਕੇ ਮਾਤਮ ਕਰਨਾ ਹੀ, ਕਦੀ ਸ਼ਰਮਾ ਕੇ ਨਾ ਰੋਵੀ। ਸ਼ਰਮਾ ਕੇ ਉਹ ਬੰਦਾ ਰੋਵੇ ਜਿਸ ਨੂੰ ਪਤਾ ਨਾ ਹੋਵੇ 36 ਸ਼ਹਿਰਾਂ ਵਿੱਚ ਰੋਈਆਂ ਨੇ ਅਲੀ ਦੀਆਂ। ਇਹ ਮਜਲੇ ਸੱਲਾ ਪੁੱਤਰਾਂ ਨਾ ਕੋਈ ਦੁੱਖ ਨਾ ਵੇਖ, ਮੁਕਾਵਾਂ ਲੱਗਾ ਇੱਕ ਵੈਣ ਕਬੂਲ ਕਰ ਲਓ। ਵਤਨ ਤੇ ਵੱਲ ਆਈ, ਧੁੱਪ ਤੇ ਬਹਿ ਕੇ ਰੋਂਦੀ ਆਈ, ਵਕਤ ਤੇਜ਼ੀ ਨਾਲ ਬਦਲਿਆ, ਕੂਫੇ ਦੇ ਤਖਤ ਉੱਤੇ ਮੁਖਤਾਰ ਆਇਆ।
ਇੱਕ ਦਿਨ ਸੁਬਾਹ ਦੀ ਨਮਾਜ਼ ਪੜ੍ਹ ਕੇ ਹੱਥ ਦੁਆ ਦੇ ਬੁਲੰਦ ਕਰਕੇ ਪਿਆਦਾ ਮੇਰਾ ਅੱਲਾਹ ਤੋਂ ਨਿਜਤਾਂ ਨੂੰ ਜਾਣਨਾ, ਮੈਂ ਹੋਰ ਕੁਝ ਨਹੀਂ ਮੰਗਦਾ, ਮੈਨੂੰ ਅਲੀ ਅਸਗਰ ਦਾ ਕਾਤਲ ਮਿਲਾ। ਹੱਥ ਦੁਆ ਦੇ ਵਾਪਸ ਆਏ, ਨਾਲ ਹੀ ਹੁਰਮਲਾ ਗ੍ਰਿਫਤਾਰ ਕਰਕੇ ਸਿਪਾਹੀ ਦਰਬਾਰ 'ਚ ਲੈ ਆਏ। ਹੁਰਮਲਾ ਨੂੰ ਵੇਖਦੇ ਹੀ ਜਨਾਬੇ ਮੁਖਤਾਰ ਨੂੰ ਕਰਬਲਾ ਯਾਦ ਆ ਗਿਆ ਅਤੇ ਕਬਜ਼ਾ ਤਲਵਾਰ 'ਤੇ ਹੱਥ ਆ ਗਿਆ ਅਤੇ ਇਸ 'ਤੇ ਪਾਸੇ ਦੇਖ ਕੇ ਕਹਿਰ ਦੀਆਂ ਨਜ਼ਰਾਂ ਨਾਲ ਫਰਮੈਂਦੇ ਨੇ, ਉਹ ਕਮੀਨੀ ਮਾਂ ਦਾ ਪੁੱਤਰ ਅੱਜ ਮੈਨੂੰ ਜਵਾਬ ਦੇ, ਕਿਸ ਰੰਗ 'ਚ ਉਜਾੜੀ ਆ, ਅਜੇ ਵੀ ਛਾਂ 'ਤੇ ਨਹੀਂ ਬੈਠ। ਮੈਂ ਫਿਰ ਪੁੱਛਦਾ ਜੀ, ਆਖਰੀ ਬੰਦੇ ਤੱਕ ਸ਼ਾਮਿਲ ਹੋ ਮੁਕਾਨ 'ਚ ਬੀਬੀ ਦਾ ਵਾਸਤਾ, ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਇਹ ਡਰ ਗਿਆ, ਛੋੜਨ ਲੱਗਾ ਮੈਂ ਮਿੰਬਰ, ਇਹ ਡਰ ਗਿਆ, ਇੱਕ ਕਦਮ ਪਿੱਛੇ ਹਟਿਆ। ਆਖਣ ਲੱਗਾ ਤੂੰ ਕਤਲ ਕਰਨਾ ਹੈ ਅਤੇ ਮੈਂ ਕਤਲ ਹੋਵਣਾ, ਲੇਕਿਨ ਕਤਲ ਕਰਨ ਤੋਂ ਪਹਿਲੇ ਮੈਨੂੰ ਦੱਸਾ ਅਤੇ ਸਹੀ ਨਾ, ਅਜੇ ਉਹ ਮਾਂ ਜੀਂਦੀ ਹੈ? ਹੋਏ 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 ਹੋਏ। ਇਵੇਂ ਤੁਹਾਡਾ ਹੱਕ ਬਣਦਾ ਹਾ ਤੜਪਣ ਦਾ, ਇਵੇਂ ਹੱਕ ਬਣਦਾ ਹਾ ਹਰ ਲਫ਼ਜ਼ 'ਤੇ ਤੁਹਾਡੇ ਤੜਪਣ ਦਾ। ਉੱਥੇ ਹੀ ਤਲਵਾਰ ਰੱਖ ਕੇ ਮੁਖਤਾਰ ਦੀ ਆਵਾਜ਼ ਆਈ, ਸਿਰਫ ਜੀਂਦੀ ਨਹੀਂ ਧੁੱਪ 'ਤੇ ਬੈਠੀ ਜੀਂਦੀ। ਹੌਸਲਾ ਮੇਰਾ ਵੀਰ, ਜਿਹੜਾ ਸ਼ੀਆ ਜੰਮਦਾ ਸਾਰੀ ਜ਼ਿੰਦਗੀ ਰੋਂਦਾ, ਉਸ ਵਿਚਾਰੇ ਇੱਕ ਦਿਨ ਨਹੀਂ ਰੋਵਣਾ ਹੁੰਦਾ। ਉਹ ਮਾਂ ਦੀ ਝੋਲੀ ਵਿੱਚ ਮਜਲਿਸ 'ਚ ਆਉਂਦਾ, ਮਾਂ ਨੂੰ ਰੋਂਦਾ ਵੇਖ ਕੇ ਉੱਥੇ ਹੀ ਵਿਚਾਰੇ ਦਾ ਰੋਵਣ ਸ਼ੁਰੂ ਹੋ ਜਾਂਦਾ ਹੈ। ਨੌਜਵਾਨੋ, ਬੜੇ ਹੌਸਲੇ ਨਾਲ, ਸਾਰੀ ਗੱਲ ਦਾ ਮੈਨੂੰ ਪਤਾ ਨਹੀਂ, ਅੱਜ ਤੱਕ ਨਹੀਂ ਪਤਾ, ਮੈਂ ਗਲਤ ਬੋਲਾਂ, ਬੀਬੀ ਦਾ ਮੁਜਰਮ ਹੋਵਾਂ, ਇੱਕ ਦਿਨ ਰਿਹਾ, ਇੱਕ ਲੰਮਾ ਰਿਹਾ ਜਾਂ ਕਿਤਨੇ ਦਿਨ ਰਿਹਾ। ਤੁਰਨ ਲੱਗਾ ਅਤੇ ਮੇਰੇ ਚੌਥੇ ਇਮਾਮ ਪਾਕ ਫਰਮਾਇਆ, ਚਾਚਾ ਮੈਂ ਵੀ ਰਾਜ਼ੀ ਹਾਂ। ਮੇਰੇ ਪਰਦਾਦਾਰ ਹੀ ਤੈਨੂੰ ਦੁਆ ਪੇ ਦਿੰਦੇ, ਤੂੰ ਸਰ ਲੈ ਕੇ ਆਇਆ ਨਾ ਮੇਰੇ ਭਰਾ ਦੇ ਕਾਤਲ ਦਾ, ਅਤੇ ਮੇਰੇ ਪਰਦਾਦਾਰ ਤੇਰੇ ਵਾਸਤੇ ਦੁਆਵਾਂ ਪੇ ਕਰ ਰਹਿੰਦੇ ਨੇ। ਮਦੀਨੇ ਵਿੱਚ ਟੁਰਨ ਤੋਂ ਪਹਿਲੇ ਅੱਜ ਮੇਰੇ ਕੋਲ ਕੁਝ ਮੰਗ, ਮੇਰੇ ਨਾਲ ਹੋ ਜੀ। ਬਹਾਦਰ ਹਾਂ ਅਤੇ ਡਰ ਗਿਆ, ਪੇਰ ਪਕੜ ਕੇ ਆਦਾ ਜੇ ਆਪ ਦੇਵਣ 'ਤੇ ਆ ਗਿਆ ਅਤੇ ਮਾਂ ਨੂੰ ਆਖ ਛਾਂ 'ਤੇ ਬਹਿ। ਲਓ ਜੀ, ਇਮਾਨਦਾਰੀ ਨਾਲ, ਇਸ ਤੋਂ ਜਲਦੀ ਹੋ ਨਹੀਂ ਸਕਦੀ। ਤੁਰਿਆ ਮੇਰਾ ਇਮਾਮ, ਨੌਜਵਾਨੋ ਮਾਤਮ ਦੀ ਤਿਆਰੀ, ਤੁਰਿਆ ਮੇਰਾ ਇਮਾਮ ਜਿੱਥੇ ਮਾਂ ਧੁੱਪ 'ਤੇ ਬੈਠੀ, ਅੰਮਾ ਚਾਚਾ ਮੁਖਤਾਰ ਆਇਆ, ਤੇਰੇ ਪੁੱਤਰ ਦੇ ਕਾਤਲ ਦਾ ਸਰ ਲੈ ਆਇਆ। ਬੀਬੀ ਆਦੀ ਰਸੂਲ ਰਾਜ਼ੀ ਹੋਵੇ, ਬਤੂਲ ਰਾਜ਼ੀ ਹੋਵੇ, ਮੈਂ ਰਾਜ਼ੀ ਹਾਂ। ਅੰਮਾ ਟੁਰਨ ਲੱਗਿਆ ਅਤੇ ਮੈਂ ਆਖਿਆ ਕੁਝ ਮੰਗ, ਅਤੇ ਆਪਦੇ ਮਾਂ ਨੂੰ ਆਖ ਛਾਂ 'ਤੇ ਬਹਿ ਜਾਵੇ। ਸੁਣ ਲੈ ਸੋ ਜੀ, ਸ਼ਾਮ ਦੇ ਰਾਹਾਂ ਦੀ ਮੁੱਕੀ ਹੋਈ ਅਲੀ ਅਸਗਰ ਦੀ ਪਾਕ ਮਾਂ, ਛਾਂ 'ਤੇ ਬਹਿਣ ਦਾ ਨਾਮ ਆਇਆ, ਪੁੱਤਰ ਬਿਮਾਰ ਦੇ ਪਾਸੇ ਦੇਖ ਕੇ ਆਦੀ, ਜਿਹੜਾ ਹੀ ਬਾਹਰੋਂ ਆਉਂਦਾ ਹੈ, ਮੈਨੂੰ ਯਾਦ ਹੈ ਛਾਂ 'ਤੇ ਬਹੁ, ਸਜਾਦ ਹੋ, ਤੈਨੂੰ ਕੋਈ ਵੀ ਨਹੀਂ ਯਾਦ ਆ, ਤੂੰ ਰਤ ਨਾ ਰੋ। ਅੰਮਾ ਸ਼ਰਾਬੀ ਦਾ ਦਰਬਾਰ ਭੁੱਲਦਾ ਨਹੀਂ, ਤੇਰੀ ਪਹਿਲੀ ਪੇਸ਼ੀ ਹਰਾਮੀ ਦੇ ਦਰਬਾਰ 'ਚ। ਵੱਲ ਆਇਆ ਬਿਮਾਰ, ਮੈਂ ਛੋੜ ਗਿਆ ਸਾਰੀਆਂ ਗੱਲਾਂ, ਟਾਈਮ ਦੇਵਣ ਲੱਗਾ ਜ਼ਾਕਰੀਨ ਨੂੰ। ਵੱਲ ਆਇਆ ਬਿਮਾਰ, ਉਹਨੂੰ ਧੀ ਅਲੀ ਦੀ ਮਿੱਟੀ ਤੂਥੀ, ਹੱਥ ਤਸੱਲੀ ਦਾ ਵਧਾ ਕੇ ਆਦੀ, ਸਜਾਦ ਰਤ ਨਾ ਰੋਵੀਂ, ਮੈਂ ਛਾਂ 'ਤੇ ਬਹਾ ਦੇਨੀ। ਜਿੱਥੇ ਭਰ ਜਾਈ ਧੁੱਪ 'ਤੇ ਬੈਠੀ ਹੋਈ ਆਈ, ਸਾਹਮਣੇ ਆ ਕੇ ਧੀ ਅਲੀ ਦੀ ਮਿੱਟੀ 'ਤੇ ਬਹਿ ਗਈ ਹੈ। ਰਬਾਬਾ ਦੀ ਬਿਸਮਿਲ੍ਲਾ, ਸਾਡੇ ਵੇੜੇ ਦੀ ਜ਼ਹਰਾ, ਹੋਏ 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 ਹੋਏ, ਮੇਰੀ ਸਹਿਣ ਦੀ ਆਵਾਜ਼ ਆਈ ਹੈ, ਭਰ ਜਾਈ, ਅੱਜ ਮੈਂ ਜ਼ਹਰਾ ਬਣ ਕੇ ਨਹੀਂ ਆਈ, ਮੈਨੂੰ ਸੁਣਿਆ ਸਵੇੜੇ ਦੀਦੀ, ਹੋਏ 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 ਹੋਏ, ਆਵਾਜ਼ ਹੈ ਸੈਨ ਹੁਕਮ, ਆਵਾਜ਼ ਹੈ ਦਸਾ, ਜਿਸ ਦੀ ਦਮਾ ਨਾ ਹੋਏ, ਪਿਓ ਨਾ ਹੋਏ, ਗਾਜ਼ੀ ਜਿਹਾ ਵੀਰ ਨਾ ਹੋਏ, ਉਸ ਦੀ ਦੇ ਪੇਕੇ ਕਹਿੰਦੇ ਨਾਲ ਹੁੰਦੇ ਨੇ, ਆਵਾਜ਼ ਹੈ ਸੈਣ, ਧੀਆਂ ਦੇ ਪੇਕੇ ਭਰ ਜਾਈਆਂ ਹੁੰਦੀਆਂ, ਮੇਰੇ ਨਾਲ ਹੋ ਜੀ, ਮੈਂ ਬਹੁਤ ਜਲਦੀ ਕਰ ਗਿਆ। ਆਵਾਜ਼ ਹੈ ਪੇਕੇ ਵੇੜੇ, ਹੁਸੈਨ ਦੀ ਭੇੜ ਮੰਗਾ ਲਾਈ, ਮੱਗੇ ਗੱਲ ਹੋਏ ਮੱਗੇ ਗੱਲ, ਜਦ ਵੇਲੇ ਮੰਗਣ ਦਾ ਨਾਮ ਆਇਆ, ਮੇਰੀ ਸੈਣ ਦੀ ਆਵਾਜ਼ ਆਈ ਹੈ, ਮੰਗਣ ਤੂੰ ਪਹਿਲੇ
ਸਜਾਦ ਨੂੰ ਆਖ ਕਫਨ ਲੈ ਆ। ਇੱਕ ਬਾਜ਼ੂ ਬੀਬੀ ਜ਼ੈਨਬ ਪਕੜਿਆ ਹੈ, ਦੂਜਾ ਬਾਜ਼ੂ ਫਿਜ਼ਾ ਪਕੜਿਆ ਹੈ, ਛਾਂ ਦੇ ਪਾਸੇ ਤੁਰੀਏ, ਅਜੇ ਕਦਮ ਛਾਂ ਤੇ ਨਹੀਂ ਆਇਆ। ਆਸਮਾਨ ਦੇ ਪਾਸੇ ਦੇਖ ਕੇ ਆਦਿਆ ਅੱਲਾ, ਜੇ ਛਾਂ ਤੇ ਬਮਾ ਵਫਾ ਨਹੀਂ ਰਹਾ। ਜੇ ਜ਼ੈਨਬ ਨੂੰ ਖਾਲੀ ਟੋਰ ਹਯਾ ਨਹੀਂ ਰਾਂਦੀ, ਕੌਣ ਬੰਦਾ ਏ ਜਿਹੜਾ ਸਾਰੀ ਜ਼ਿੰਦਗੀ ਨਾ ਰੋਵੇ। ਫਿਜ਼ਾ ਰਿਵਾਇਤ ਕਰੇਂਦੀ ਏ, ਅਜੇ ਕਦਮ ਛਾਂ ਤੇ ਨਹੀਂ ਆਇਆ। ਮੈਂ ਵੇਖਿਆ ਰਬਾਬ ਦੀ ਗਰਦ ਲੁੜਦੀ ਲੁੜਦੀ ਬੀਬੀ ਜ਼ੈਨਬ ਦੇ ਮੋਢੇ ਤੇ। ਨਹੀਂ ਪਿੱਛੇ ਰਹਿ ਗਿਓ, ਨਹੀਂ ਪਿੱਛੇ ਰਹਿ ਗਿਓ। ਫਿਜ਼ਾ ਹਕਲ ਮਾਰ ਕੇ ਆਦੀ ਸਜਾ, ਜਲਦੀ ਮਰ ਗਈ ਏ ਬਿਮਾਰ, ਦੌੜਿਆ ਲੱਭ ਪੇ ਹਲਦੇ ਆਏ, ਆਵਾਜ਼ ਪਈ ਆਉਂਦੀ ਏ ਮੇਰੀ ਜ਼ਖਮੀ ਮਈਆ ਤੂੰ ਚੰਨ ਬਚੜਾ। ਉਹ ਜੱਡਾ ਫਿਜ਼ਾ ਗੁਸਲ ਦਿਵਾਵੇ, ਕੁਲਸੂਮ ਕੁ ਆਖੀਓ ਵੇਲੇ ਮੇਰੀ ਮਈਤ ਦੇ ਕੋਲ ਜਾਵੇ।